across this lot. Sarkare Hujjat Vakti Salamati Vaste Sarva. Apne Varish De Khot Jant Zabur Vaste Sarva. Pariyan Majlis De Mardin Amen.
kadar karalta nimeren anlamı. Yusuf Şafir ve Zeynep'da kul kafledi taskine adiyetleri akırdı. ਪਾਸੇ ਦੇਖਿਆ ਉਸਨੂੰ ਮਿਲਦਾ ਕੁਛ ਨਹੀਂ ਕਿਉਂਕਿ ਉਹ ਸ਼ਾਮਿਲ ਨਹੀਂ ਹੈ।
استغاثہ کرو، ہر ویلے اپنے مالک نو بلاؤ۔ اس بکھری ہوئی کائنات کے بکھرے ہوئے ماحول ایکو ہی حل ہے، سدا امام آوے، سدا وارث آوے، ساری بے گناہ لاشاں دا جلدی تو جلدی حساب ہو۔ کدی تسا مطالبہ کیتا ہے مالک دے دربار وچ؟ موئیاں نہیں ماریاں گئیاں نے رسول دیاں دیاں، حالات جیسے بھی ہوں گے شیعہ تے رسنا نہ ہر گلی وچ قتل ہوئیاں نے محمد دیاں دیاں، مال مدینے وچ روا روا کے ماریا نے، دین و شام تے راہاں نوں ہو سکتا ہے روز میں اس واسطے مجلس کی دعا منگتا ہے کہ مجلس جڑی دعا منگی جاوے وہ جلدی مستجاب ہوندی ہے، تے دوسرا میں اس واسطے روز مجلس کی دعا منگتا ہو سکتا ہے اس معصوم ماحول کسی بچے دی آواز سنتا یا پردہ دانا بچے کسی چٹے والا لی میری ماں کی کوک فریاد سن لے تے بدتے ظہور کری ہو۔ اس تو علاوہ مسئلے کا اور کوئی حل نہیں۔ تو جی میرے قبلا جی تھی یاد کرتے کرتے اپنے مالک نے اس جہان تو چلے بھی گئے نا، تو یہ کریم زہرا دا پتر تیری قبر تے آ کے آخی اس تو میں بلاتا رہا ہے سن رہے ہو۔ ایک روایت ملتا ہے ہر جمعے نو پیشی میرے کربلا آتا ہے خون چاہیے لاشا دیکھتا ہے قبضہ تلوار کے ہاتھ رکھ کے تو میرا اللہ دے یاد دینا کو پوچھنا کہڑے جرم چاہتا میری گل انہوں نہیں جنہوں اور غور کرنا ہے مینو صرف ایک ہی گل یاد ہے مینو اس اجڑے ہوئے ویڑے میں 72 بے لاشاں روز نظر نہایت قابل احترام ساری اپنی ذاتی عزت نالوں بھی زیادہ عزت دار قبلہ علی ناصر حسینی ہے۔ مذہب اہل بیت کی بڑی قیمتی چیز ہے، ایک سانس ایک لمحہ ہر قدم میں نہ نزار کر جاتی میرا کٹھا ہو سکتا۔ یہ بہت سادات پرست ہے، خوش عقیدہ ہے، بہت ہی قابل احترام ہے۔ جڑا سادات کا احترام کرے وہ قابل احترام ہوتا ہے نا، وہ بہت قابل احترام ہوتا ہے۔ عقیدے کے لحاظ نال ذاتی زندگی بھی انہوں نے میری بالکل اکٹھی ہے، میں انہوں نے سمجھنا، میں پورا جانا، تو میں ممبر پہ کھلوتا ہوں۔ بس اس تو اگے ہور کیڑی گل ہے جو ساری عزت نہ ہو بھی یہ زیادہ عزت دار ہے، انہاں دا احترام کرنے والے اسی طرح ہی یہ قوم شیعہ دی خدمت کرتے رہو اور تھانو پاکاں دی سونیاں سونیاں گلاں سناندے رہو۔ انہاں واسطے دعا منگن دا حق ہے شیعہ دا، جڑا شیعہ ہوئے بد دعا کرن دا حق نہیں۔ سارے حضرات تے مشیر تر پہ
ਮਹਿਮਾਨ ਵੇਖਿਆ ਵਿਚਾਰਾ ਪੈਦਲ ਮੇਰੇ ਨਾਲ ਰੁਲੀ ਹੋਈ ਸ਼ਕਲ ਲਿਆ ਕੇ ਸ਼ਾਹੀ ਮਹਿਮਾਨ ਖਾਨੇ ਚੜਾਇਆ ਤੇ ਫਰਮਾਇਆ ਹੁਕਮ ਦਿੱਤਾ ਸਾਰਿਆਂ ਨੂੰ ਇਸ ਦੀ ਬਹੁਤ ਜ਼ਿਆਦਾ ਤਵਾਜ਼ੇ ਕਰਨੀ ਹੈ, ਖਿਦਮਤ ਕਰਨੀ ਹੈ। ਇਮਾਮ ਪਾਕ ਨੇ ਆਪ ਹੁਕਮ ਦਿੱਤਾ, ਇੱਕ ਵਜ਼ੀਰ ਨੇ ਸਵਾਲ ਕਿਹਾ ਮਾਲਕ ਇਸ ਨੂੰ ਅਸੀਂ ਆਪ ਹੀ ਲੈ ਆਉਂਦੇ, ਤੁਸੀਂ ਕਿਉਂ ਤਕਲੀਫ ਕੀਤੀ ਹੈ? ਤੇ ਇਮਾਮ ਫਰਮਾਇਆ ਤੈਨੂੰ ਪਤਾ ਜੇ ਕੋਈ ਨਹੀਂ ਇਹ ਕੌਣ, ਤੈਨੂੰ ਨਹੀਂ ਪਤਾ ਇਹ ਮੇਰੀ ਇੱਜ਼ਤ ਦੇ ਮਜ਼ਲੂਮ ਦਾ ਜ਼ਾਕਰ। ਇਤਰਾਮ ਨਾ ਰਿਹਾ ਤੇ ਫਿਰ ਕੀ ਜ਼ਾਕਰੀਨ ਦਾ ਇਤਰਾਮ ਕਰੋ, ਉਲਮਾਏ ਕਿਰਾਮ ਦਾ ਇਤਰਾਮ ਕਰੋ, ਆਪਣੀ ਸਫਾਂ ਵਿੱਚ ਇਤਾਤ ਰੱਖੋ। ਅੱਗੇ ਥੋੜ੍ਹੇ ਹੋ ਤੇ ਰੋਜ਼ ਬਿਖਰਦੇ ਪਏ, ਇੰਝ ਨਾ ਕਰੋ, ਨਾ ਇਨਸਾਫੀ ਨਾ ਕਰੋ ਇਸ ਬਾਤ ਵਿੱਚ। ਆਪਣੇ ਸਿਰਾਂ ਤੋਂ ਉੱਪਰ ਜਾਓ, ਜੇ ਮੈਨੂੰ ਮੌਲਾ 100 ਰੁਪਈਆ ਦਿੰਦਾ ਤੇ ਮੈਨੂੰ ਉਸ 'ਤੇ ਇਤਫਾਕ ਕਰ ਲੈਣਾ ਚਾਹੀਦਾ, ਅਤੇ ਜੇ ਅਲੀ ਨਾਸਰ ਸਾਹਿਬ ਨੂੰ ਮੌਲਾ 1000 ਦਿੰਦਾ ਤੇ ਔਰ ਉਹਨਾਂ ਦਾ ਆਪਣਾ ਮਿਹਰਬਾਨੀ ਰੁਤਬਾ ਦੀ ਜ਼ਾਕਰੀਨ ਦੀ, ਇਸ ਮਾਹੌਲ ਨੂੰ ਅਸਾਂ ਖਰਾਬ ਨਹੀਂ ਹੋਣ ਦੇਣਾ, ਕਤਲ ਨਹੀਂ ਖਰਾਬ ਹੋਣ। ਸਭ ਤੋਂ ਪਹਿਲੇ ਤਾਂ ਮੈਂ ਉਸਦੇ ਅੱਗੇ ਆਉਣਾ ਨੇ ਜਿਸ ਨੇ ਮਾਹੌਲ ਨੂੰ ਖਰਾਬ ਕੀਤਾ, ਤੇ ਜਿਹੜੀ ਕੋਈ ਮੇਰੀ ਗਲਤੀ ਹੋਈ ਤਾਂ ਮੈਨੂੰ ਦੱਸ ਦੇ ਸਕੇ, ਮੈਂ ਉਹ ਫਿਰ ਤਸਲੀਮ ਕਰਨੀ। ਕੁਛ ਬੰਦਿਆਂ ਨੂੰ ਮੇਰੀ ਗੁਜ਼ਾਰਿਸ਼ ਸਮਝ ਆ ਗਈ ਹੈ, ਮੈਂ ਕੀ ਆਖਿਆ ਤੇ ਬਾਕੀ ਦਿਆਂ ਦਾ ਨਾਮ ਹੀ ਆਵੇ ਤੇ ਚਿਰਕੀ ਲਾ। ਫਰਮਾਇਆ ਲਿਖ ਜ਼ੈਨਬ ਬਿੰਤ ਅਲੀ ਅਸੀਰ ਆਇਸ਼ਾ, ਥੋੜ੍ਹੀ ਜਿਹੀ ਦਰਬਾਰੇ ਵਲੀਦ ਵਿੱਚ ਵਾਪਸ ਆਏ, ਅੱਬਾਸ ਨੂੰ ਫਰਮਾਇਆ ਕਾਗਜ਼ ਕਲਮ ਦਵਾ, ਚਾਹ ਤੇ ਬਾਹਰ ਨੇ ਦਰਵਾਜ਼ੇ ਤੇ ਮੰਜ ਪਾਓ। ਮੈਂ ਕੱਲ ਐਲਾਨ ਕੀਤਾ ਹੈ ਨਾ, ਹੁਣ ਮੈਂ ਮਦੀਨੇ ਨਹੀਂ ਰਹਿਣਾ, ਮੱਤਾ ਮੇਰੇ ਨਾਲੇ ਦੇ ਸਹਾਬਾ ਦੀ ਔਲਾਦ ਵਿੱਚ ਕੋਈ ਮੇਰਾ ਸ਼ਰੀਕ ਸਫ਼ਰ ਬਣਦਾ ਵਾ। ਇੱਕੋ ਲਫ਼ਜ਼ ਮਸਾਇਬ ਦਾ ਗੁਜਰਾਂਵਾਲੇ ਤੇ ਗਿਰਦੋਂ ਨਿਵਾਜ਼ ਦੇ ਸ਼ਰੀਕ ਲਗੋ, ਸੁਬਾਹ ਦਾ ਕਾਗਜ਼ ਕਰਨ ਤੋਂ ਬਾਅਦ ਜਾ ਕੇ ਬਾਹਰ ਵਾਲੇ ਦਰਵਾਜ਼ੇ ਤੇ ਬੈਠਾ ਹੋਇਆ ਹਲਮਾ ਵਾਲਾ ਪਾਕ ਅੱਬਾਸ, ਜਿਹੜੇ ਵੇਲੇ ਟੀਕਰ ਥੱਲੀ ਹੈ ਨਾ ਤੇ ਰੋਂਦਾ ਹੋਇਆ ਮਤੂਰ ਦਾ ਪੁੱਤਰ ਕਰੀਬ ਆ ਗਿਆ, ਤੇ ਅੱਬਾਸ ਕਿਸੇ ਨੀ ਹੋ ਆਪਣਾ ਲਿਖ ਜ਼ੈਨਬ ਬਿੰਤ ਅਲੀ ਅਸੀਰ। ਮੈਂ ਮਜਲਿਸ ਤੋਂ ਦੂਰ ਕਦੀ ਹਟਿਆ ਹੀ ਨਹੀਂ, ਮਾਫ ਕਰਦਾ ਫਾਲਤੂ ਗੱਲ ਤੁਹਾਡੇ ਨਾਲ ਕੀਤੀ ਹੈ, ਮੈਂ ਦੂਰ ਨਹੀਂ ਹਟਦਾ, ਮਜਲਿਸ ਇੱਕ ਲੰਮਾ ਵੀ ਦੂਰ ਨਹੀਂ ਹਟਦਾ। ਲਿਖ ਜ਼ੈਨਬ ਬਿੰਤ ਅਲੀ ਅਸੀਰ ਸ਼ਾਮ, ਅੱਬਾਸ ਲਿਖਣ ਤੋਂ ਪਹਿਲੇ ਕਲਮ ਰੋਕ ਕੇ ਆਦਾ ਲਿਖਾਉਣ ਤੋਂ ਪਹਿਲੇ ਦੱਸ ਤਾਂ ਸਹੀ ਨਾ, ਮਦੀਨਾ ਪਿਆ ਛੁੜੈਨਾ ਜਾਂ ਦੁਨੀਆ? ਫਰਮਾਇਆ ਜਾਂਦੀ ਜ਼ੈਨਬ ਜੀ ਭੇਣ ਘਰ ਤੋਂ ਬਾਹਰ ਆ ਜਾਵੇ, ਕੋਈ ਕਿਆਮਤ ਤੋਂ ਬਾਅਦ ਮਜਬੂਰੀ ਕਿਸੇ ਵੇਲੇ ਇਹ ਤਿਲਾਵਤ ਕਰਨੇ ਪਾਉਂਦੇ ਨੇ। ਲਿਖ ਜ਼ੈਨਬ ਬਿੰਤ ਅਲੀ ਅਸੀਰ ਸ਼ਾਮ, ਉਮੈ ਕੁਲਸੂਮ ਬਿੰਤ ਅਲੀ ਅਸੀਰ ਸ਼ਾਮ, ਜਿਹੜੇ ਵੇਲੇ ਪਾਕ ਮਤੂਰ ਦੀਆਂ ਦੋਵਾਂ ਧੀਆਂ ਦਾ ਨਾਮ ਆਇਆ ਤਾਂ ਫੈਰਿਸ ਤੇ ਮੁਸਾਫਰਾਂ ਵਿੱਚ, ਤੇ ਇਮਾਮ ਫਰਮਾਇਆ ਹੁਣ ਆਪਣੀ ਸਾਖੀ ਭੈਣ ਦਾ ਨਾਮ ਲਿਖ, ਰੁਕਈਆ ਬਿੰਤ ਅਲੀ ਅਸੀਰ ਸ਼ਾਮ, ਜੰਦੀ ਨਾਲ ਪਹਿਲੇ ਦੋ ਨਾਮਾਂ ਨਾਲੋਂ ਜੰਦੀ ਨਾਲ ਨਾਮ ਫੈਰਿਸਤ ਮੁਸਾਫਰਾਂ ਵਿੱਚ ਦਰਜ ਕਰਾ ਕੇ ਗਾਜ਼ੀ ਪਾਕ ਕਾਗਜ਼ ਕਲਮ ਦਵਾ ਦੇ ਪਾਸੇ ਰੱਖ ਗਿਆ, ਤਾਂ ਮੇਰਾ ਦਿਲ ਤੇ ਨਹੀਂ ਚਾਹੁੰਦਾ, ਮੈਂ ਪਹਿਲੇ ਦੋ ਨਾਮ ਲਿਖਾਂ, ਲੇਕਿਨ ਤੇਰਾ ਹੁਕਮ ਹੈ ਇੱਕ ਮਸ਼ਵਰਾ ਦੇਣਾ, ਅਗਰ ਇਸ ਕਨੀਜ਼ ਦੇ ਨਾਲ ਵੰਡਣ ਦੇ ਮਕਸਦ ਪੂਰਾ ਹੋ ਜਾਵੇ ਤੇ ਬਦੂਰ ਦੀਆਂ ਧੀਆਂ ਨੂੰ ਜੰਗਲੀ ਨਾ ਦੇ। ਬੀਬੀ ਦਾ ਵਾਸਤਾ ਜਿਹੜਾ ਬੰਦਾ ਮਜਲਿਸ ਵਿੱਚ ਮੇਰੇ ਪਾਸੇ ਲਿਖਿਆ, ਇਹ ਨਾਮ ਵੀ ਲਿਖਿਆ ਗਿਆ, ਲਿਖਦਿਆਂ ਲਿਖਦਿਆਂ ਫਰਮਾਉਂਦੇ ਨੇ ਹੁਣ ਲਿਖ ਮੇਰੀਆਂ ਧੀਆਂ ਦੇ ਨਾਮ। ਕਦੀ ਇਕੱਲਾ ਬਹਿ ਕੇ ਸੋਚੀ ਜ਼ਰੂਰ, ਤੂੰ ਤਾਂ ਸਿਰਫ ਆਏ ਘਰ ਛੋੜੀਏ ਨਾ, ਵਾਸਤਾ ਬੇਗੈਰਤਾ ਨਾਲ ਲਿਖ ਮੇਰੀਆਂ ਧੀਆਂ ਦੇ ਨਾਮ। ਉਹ ਵਾਸਤਾ ਕਮੀਨਿਆਂ ਨਾਲ, ਵਾਸਤਾ ਬਦਮਾਸ਼ਾਂ ਨਾਲ ਲਿਖ ਮੇਰੀਆਂ ਧੀਆਂ ਦੇ ਨਾਮ। ਲਿਖ ਕੁਬਰਾ ਬਿੰਦਰ ਹੁਸੈਨ ਅਸੀਰ ਸ਼ਾਮ, ਲਿਖ ਸਕੀਨਾ, ਗੁਜਰਾਂ ਨੂੰ ਇਜਾਜ਼ਤ ਦਿਓ, ਸਕੀਨਾ ਬਿੰਦਰ ਹੁਸੈਨ ਮੈਂ ਮਦਫੂਨ ਸ਼ਾਮ ਆਖਾਂ ਜਾਂ ਅਸੀਰ ਸ਼ਾਮ। ਕੁਬਰਾ ਦਿਮਾਗ ਨਾਲ
ਚਾਚਾ ਜਿਵੇਂ ਆਪਣੀਆਂ ਭੈਣਾਂ ਦੇ ਨਾਮ ਤਰਤੀਬ ਨਾਲ ਲਿਖੇ ਨੇ ਨਾ, ਇਵੇਂ ਧੀਆਂ ਦੇ ਨਾਮ ਹੀ ਤਰਤੀਬ ਨਾਲ ਲਿਖੇ। ਚਾਚਾ ਮੈਂ ਵੀ ਹੁਸੈਨ ਦੀ ਬਿਲਕੁਲ ਜਦੀਦ ਜ਼ਾਕੀ ਨਹੀਂ, ਉਹ ਜ਼ਾਕੀ ਜਿਹੜੀ ਬਜ਼ੁਰਗਾਂ ਕੋਲ ਸੋਹਣੀ ਹੈ। ਹਰ ਹਰ ਮੈਂ ਜਨਾਬ ਦੀ ਬਾਰਗਾਹ ਵਿੱਚ ਪੇਸ਼ ਕਰਨਾ ਚਾਹੁੰਦਾ, ਚਾਚਾ ਮੈਂ ਵੀ ਹੁਸੈਨ ਦੀ ਧੀ ਆ। ਆਵਾਜ਼ ਹੈ ਸਰਦਾਰ ਜਾਣੇ, ਧੀ ਜਾਣੇ, ਪਿਓ ਜਾਣੇ, ਇਮਾਮ ਜਾਣੇ, ਬਿਮਾਰ ਜਾਣੇ, ਮੈਂ ਕੌਣ ਹੋਵਾਂ ਬਾਰ ਬਾਰ ਮੋਬਾਈਲ ਹੋਣ ਵਾਲਾ। ਲਿਖਦਿਆਂ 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 ਮਸੂਮਾ ਮਸੂਮਾ ਸੌਂ ਫਰਮਾਇਦੇ ਨੇ ਕਿਹਾ, ਫਰਿਸ਼ਤੇ ਮੁਸਾਫਰ ਤਿਆਰ ਹੈ, ਇਵੇਂ ਪੜ੍ਹਨਾ ਚਾਹੁੰਦਾ ਬਜ਼ੁਰਗਾਂ ਦੇ ਲਫ਼ਜ਼ ਹਨ, ਮੈਨੂੰ ਹਨ, ਮੈਂ ਬਦਲੇ ਨਹੀਂ, ਮੈਂ ਕੋਸ਼ਿਸ਼ ਵੀ ਨਹੀਂ ਕੀਤੀ ਬਦਲਣ ਦੀ। ਜਿਹੜੇ ਮੇਰੇ ਇਮਾਮ ਪੁੱਛਦਾ ਕਿਹਾ, ਫਰਿਸ਼ਤੇ ਮੁਸਾਫਰ ਤਿਆਰ ਹੈ, ਗਾਜ਼ੀ ਨੇ ਕਿਹਾ ਮਾਲਿਕ ਫਰਿਸ਼ਤਾ ਤਿਆਰ ਹੈ, ਲੇਕਿਨ ਜਿਹੜੀ ਬੀਬੀ ਦਾ ਫਰਿਸ਼ਤੇ 'ਚ ਨਾਮ ਕੋਈ ਨਹੀਂ, ਉਹ ਪਹਿਲੇ ਮਾਮਲ ਦੱਸੋ।
से खत भी आया तो अरे अकबर के नाम आया, वतन से खत भी आया तो अरे अकबर के नाम आया। बेहतरीन अंदाज व आवाज में फजाइल आले मोहम्मद मसाहिब आले मोहम्मद प्यार फरमा रहे थे। अरे जनाब जाकिर बैर सैयद बेगम अब्बास शाह साहब बिबा बूढ़े शाह खाकान ज़हरा पे सलवात पढ़े मोमिनीन मलांगा वास्ते सलवात पढ़े। मजलिस का कारण समाज फरमाए मोर का 6 मई बरोज जुमा बमाम मरकजी अमाम बारगाह कसरे बतौर शाहकोट रोड जगना में ये मजलिस का मुनक्किद हो रही है, जिसमें मुल्क पाकिस्तान के नामवर ज़ाकिरीन उलमाए दीन मोमिनीन से खिताब फरमाएंगे। खानदान ज़हरा पे सलवात। मेम्बर हुसैनी पे तशरीफ लाते हैं सरकारे अलामा मौलाना मुकर्रर खुश बयान शेरे जुबान मसव्वर गाम बहरुल मसाइब नफीसुल